ਸੋ ਤੁਸੀਂ ਵੇਖ ਸਕਦੇ ਹੋ ਵੀ ਪਾਮ ਦੇ ਜਿਹੜਾ ਤੇਲ ਨਿਕਲਦਾ ਵਾ ਪਾਮ ਦੇ ਵਿੱਚੋਂ, ਵੈਸੇ ਤਾਂ ਸਾਰੇ ਦਾ ਸਾਰਾ ਪਾਮ ਤੇਲ ਦੇ ਨਾਲ ਭਰਿਆ ਹੋਇਆ ਵਾ, ਆਹ ਵੇਖ ਸਕਦੇ ਹੋ ਆ ਸਾਰੇ ਦਾ ਸਾਰਾ ਤੇਲ ਨਾਲ ਭਰਿਆ ਪਿਆ। ਪਰ ਜਿਹੜਾ ਫਸਟ ਗ੍ਰੇਡ ਦਾ ਤੇਲ ਹੁੰਦਾ ਜਿਹੜਾ ਉਹ ਅੰਦਰ ਵਾਈਟ ਕਲਰ ਦੀ ਗਿਰੀ ਆ, ਲਾਈਕ ਜਿਵੇਂ ਨਾਰੀਅਲ ਹੁੰਦਾ ਵਾ ਇਦਾਂ ਦੀ ਹੁੰਦੀ ਆ ਇਹ, ਔਰ ਲਗਭਗ ਟੇਸਟ ਥੋੜ੍ਹਾ ਥੋੜ੍ਹਾ ਨਾਰੀਅਲ ਨਾਲ ਮਿਲਦਾ ਔਰ ਖਾਣ ਦੇ ਵਿੱਚ ਤਾਂ ਬਹੁਤ ਜ਼ਿਆਦਾ ਸਵਾਦ ਹੁੰਦੀ ਆ। ਸੋ ਆਹ ਦੇਖ ਸਕਦੇ ਤੁਸੀਂ ਆਹ ਕੱਟ ਰਹੇ ਆ ਪਾਮ ਨੂੰ, ਇਹ ਤੁਹਾਡੀ ਜਾਣਕਾਰੀ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਇਹਦੇ ਵਿੱਚੋਂ ਵਾਈਟ ਕਲਰ ਦਾ ਜਿਹੜਾ ਇਹ ਫਸਟ ਗ੍ਰੇਡ ਦਾ ਤੇਲ ਆ, ਕਾਫੀ ਮਹਿੰਗਾ ਹੁੰਦਾ ਵਾ ਇਹ, ਅਤੇ ਜਿਹੜਾ ਆਮ ਨੋਰਮਲੀ ਕੁਕਿੰਗ ਵਾਸਤੇ ਵਰਤਿਆ ਜਾਂਦਾ, ਇਹਦੇ ਉੱਪਰ ਜਿਹੜਾ ਛਿੱਲੜ ਦੇ ਵਿੱਚ ਆ ਜੈਲੋ ਕਲਰ ਦਾ ਛਿੱਲੜ ਹੁੰਦਾ ਇਹਦੇ ਵਿੱਚ ਹੁੰਦਾ। ਆ ਤੇਲ ਚਿਪ ਚਿਪ ਕਰ ਰਿਹਾ ਹੱਥਾਂ ਨੂੰ ਮਹਿਸੂਸ ਹੋ ਰਿਹਾ, ਅਤੇ ਆ ਪਏ ਆ ਅਸੀਂ ਕੁਛ ਪੇਟ ਤੋਂ ਤੋੜ ਕੇ ਲੈ ਕੇ ਆਏ ਹਾਂ ਅਤੇ ਇਹਦਾ ਐਕਸਪੈਰੀਮੈਂਟ ਕਰ ਰਹੇ ਹਾਂ। ਸੋ ਇੰਨੀ ਕੁ ਜਾਣਕਾਰੀ ਤੁਹਾਡੇ ਲਈ ਮੈਂ ਸਾਂਝੀ ਕਰਨਾ ਚਾਹੁੰਦਾ ਜੀ। ਤੁਹਾਡਾ ਆਪਣਾ ਜੋਗਿੰਦਰ ਜੋਗੀ, ਥੈਂਕ ਯੂ ਵੈਰੀ ਮੱਚ।